ज़्यादा है? आ गई। बस ਇੱਕ ਸਾਲ ਫਿਰ ਮੈਂ ਤੁਹਾਡੀਆਂ ਵੀਡੀਓਜ਼ ਦੇਖੀ ਗਈ, ਫਿਰ ਮੈਂ ਇਹਦੇ ਬਾਰੇ ਸਰਚ ਕੀਤਾ ਕਿ ਕੀ ਐਚਓ ਚ, ਫਿਰ ਮੈਂ ਬਹੁਤ ਟਾਈਮ ਦੇਖਦੀ ਰਹੀ, ਹੋਰ ਵੀ ਡਾਕਟਰਸ ਵਗੈਰਾ ਦੀ ਵੀਡੀਓ ਦੇਖੀ। ਹਾਂਜੀ ਹਾਂਜੀ ਪੰਪ ਬਣ ਗਿਆ ਇੱਥੇ। ਹਾਂਜੀ साखली शरीर करने आवाज नहीं करती हाँ कुछ किया बैठ हल्का नीचे ओके बस छोड़ छोड़ गर्दन नीचे करो हाँ आ देखियो इतने पिछड़ो ज़्यादा है या आ ज़्यादा है? ਇਹ ਨੀਚੇ ਜ਼ਿਆਦਾ ਆ। आ कट है ਹਾਂਜੀ ਇੱਥੇ ਆ। आई ਹਾਂਜੀ एक आ देखियो आ कितना हैगी ਹਾਂਜੀ ये थोड़ा हैगा 5 4 3 गोडे च भी है ਗੋਡੇ ਚ, ਹਾਂਜੀ ਗੋਡੇ ਚ ਵੀ ਪੇਨ ਹੈ। गर्दन ਇੱਥੇ ਹਾਂਜੀ बस ਤੁਸੀਂ ਦੇਖੋ ਪਿਛਲੋ ਥੋੜਾ ਨੀਚੇ ਨੂੰ ਵਾਈਟ ਤੋਂ ਖੋਲੋ ਬਸ ਜ਼ਿਆਦਾ ਵੀ ਨਹੀਂ ਕਰਨਾ ਕਹਿੰਦੇ ਜੀ ਬਾਕੀ ਜੋ ਹੋਊਗਾ ਨਾ ਦੇਖੋ ਇਹਨੂੰ ਪੜੋ ਥੋੜਾ ਉੱਪਰ ਜਾਓ ਥੋੜਾ ਹਲਕਾ ਜਿਹਾ ਪਿੱਛੇ ਬਸ ਬਸ पेट हाँ गुड सालो आउट सालो आउट ओके हल्का रखियो पेट सा खाली कर दो पेट फुल एम्प्टी रखिए जब तक क्या है दोबारा लेना बस टिल वाह बहुत बढ़िया गुड निकल गया बस आ जाओ थोड़ी देर वॉक कर
थोड़ी छेदी वॉक कर लो, पेन चली जाएगी फिर इसी में पेन देती है चलिए। इतने आ रही है करके ਜਿਹੜੇ ਕਿ ਮੈਨੂੰ ਇਹ ਸੀ ਵੀ ਜੜ ਤੋਂ ਆਰਾਮ ਆ ਜਾਵੇ ਨਾ, ਤੇ ਜੜ ਤੋਂ ਨਹੀਂ ਸੀ ਆ ਰਿਹਾ, ਨਾ ਹੀ ਇਹਦਾ ਪ੍ਰੋਪਰ ਕੋਈ ਡਾਇਗਨੋਸ ਹੋ ਰਿਹਾ ਸੀ। ਕੋਈ ਗਠੀਆ ਕਹਿ ਰਿਹਾ ਸੀ, ਕੋਈ ਤੁਹਾਨੂੰ ਕਹਿੰਦਾ ਸੀ ਕਿ ਤੁਹਾਡਾ ਆਪਣੇ ਵਧਿਆ ਹੋਇਆ ਆ, ਕੈਲਸ਼ੀਅਮ ਦੀ ਘਾਟ ਆ, ਉਹ ਚੈੱਕ ਕਰਾਇਆ, ਉਹ ਵੀ ਠੀਕ ਆਇਆ ਸੀ। ਕੋਈ ਕਹਿ ਰਿਹਾ ਸੀ ਤੁਹਾਨੂੰ ਯੂਰਿਕ ਐਸਿਡ ਆ, ਮੋਸਟਲੀ ਗਠੀਆ ਕਹਿ ਰਹੇ ਸੀ, ਅਰਥਰਾਈਟਿਸ ਕਹਿ ਰਹੇ ਸੀ, ਪਰ ਮੈਂ ਕਿਹਾ ਚਲੋ ਜੇ ਅਰਥਰਾਈਟਿਸ ਦਾ ਕੋਈ ਸਿੰਪਟਮਸ ਨਹੀਂ ਸੀ, ਸਿਰਫ ਥੋੜੇ ਮਿਸ ਅਲਾਈਨਮੈਂਟ ਸੀ ਆਪਣੇ ਮੂੰਹ। ਹਾਂਜੀ, ਹੋਰ ਕੋਈ ਚੱਕਰ ਨਹੀਂ ਸੀ। ਇਹਦੇ ਬਾਰੇ ਚ ਮੈਨੂੰ ਨਹੀਂ ਸੀ ਕੁਝ ਵੀ ਪਤਾ, ਤੇ ਉਹ ਤਾਂ ਮੈਂ ਤੁਹਾਡੀਆਂ ਫਿਰ ਵੀਡੀਓਜ਼ ਦੇਖੀਆਂ ਸੀ ਇੰਸਟਾਗ੍ਰਾਮ ਤੇ। ਮੈਂ ਕਿਹਾ ਚਲੋ ਕਿ ਇਹ ਥੋੜਾ ਜਿਹਾ ਮੈਡੀਸਨ ਤੋਂ ਹਟ ਕੇ ਆਪਾਂ ਇੱਥੇ ਟਰਾਈ ਕਰ ਲੈਂਦੇ। ਇੱਕ ਸਾਲ ਫਿਰ ਮੈਂ ਤੁਹਾਡੀਆਂ ਵੀਡੀਓਜ਼ ਦੇਖੀ ਗਈ, ਫਿਰ ਮੈਂ ਇਹਦੇ ਬਾਰੇ ਸਰਚ ਕੀਤਾ ਕਿ ਕੀ ਐਚਓ ਚ, ਫਿਰ ਮੈਂ ਬਹੁਤ ਟਾਈਮ ਦੇਖਦੀ ਰਹੀ, ਹੋਰ ਵੀ ਡਾਕਟਰਸ ਵਗੈਰਾ ਦੀਆਂ ਵੀਡੀਓ ਦੇਖੀਆਂ। ਦੈਨ ਫਿਰ ਮੈਂ ਇੱਥੇ ਆਉਣ ਬਾਰੇ ਸੋਚਿਆ ਵੀ ਨਹੀਂ, ਇੱਕ ਵਾਰ ਜਾ ਕੇ ਦੇਖਦੇ ਹਾਂ। ਹੁਣ ਠੀਕ ਹੈ, ਖੁਸ਼ ਹੋ? ਹਾਂਜੀ, ਚਲੋ ਥੈਂਕ ਯੂ। ਥੈਂਕ ਯੂ ਸੋ ਮਚ।